कोर्ट कचहरी भी इतने सारे हथो पाई होके केस लड़ते हो बल्ले हो तेरे तू साडे घर दी जित्तू हाथ पावे ते असी तेरे नाल हथो पाई भी ना होई यार तानू हुण मैं स्टाम्प पेपर ते लिख के दे दियां कि ओ मेरी असली बीवी है तुम रब दा वास्ता प्लीज पहले इस मोटे नूं इत्थों लै जाओ जदे है ही ढिल्लो साहब दा मुंडा मैं किवें कहदा किराएदार है मैं हैरान हां तुसीं इहदी गल सुणी किवें जांदे हो पुट्टो सले मोटे नूं जे मैनूं किसे ने हाथ लाया ना ते बीमार हो जाऊं ਗੱਡੀਆਂ ਖੜੀਆਂ ਸਾਹਿਬ ਜੀ ਅੰਦਰ ਹੀ ਹੋਣੇ ਆ ਜਾ ਕੇ ਪੁੱਛ ਲਓ ਸਾਹਿਬ ਜੀ ਦਾ ਮੁੰਡਾ ਉਹ ਨਹੀਂ ਅੰਦਰ ਨਹੀਂ ਜਾਣਾ ਹੈਗਾ ਬਹੁਤ ਮੁਸ਼ਕਲ ਹੁੰਦਾ ਅੰਦਰ ਓਏ ਅੰਦਰ ਜਾ ਕੇ ਕਿਹੜਾ ਆਪਾਂ ਪਾਰਟੀ ਕਰਨੀ ਹੈ ਗੱਲ ਹੀ ਸਮਝਾਉਣੀ ਹੈ ਚਲੋ ਚੱਲੀਏ ਓਏ ਇੱਕ ਮਿੰਟ ਖੜ ਜਾ ਗੱਲ ਅੱਗੇ ਦੀ ਅੱਗੇ ਪਾਈ ਜਾਂਦੇ ਇਸ ਹਿਸਾਬ ਨਾਲ ਕੈਨੇਡਾ ਦਾ ਕਿ ਮੈਂ ਭਿੱਖ ਨਹੀਂ ਜਾਣਾ ਮੇਰੇ ਤੋਂ ਕਿਉਂ ਜੀ ਚੱਲ ਭਿੱਖ ਲੈ ਕੇ ਚੱਲ ਚੱਲ ਆਓ ਸਾਰੇ ਅੰਦਰ ਆਓ ਚਲੋ ਅੰਦਰ ਹਾਂ ਚਲੋ ਸੁਣੋ ਇਧਰ ਆਈ ਯਾਰ ਇਹ ਮੇਰੀ ਵਾਈਫ ਹੈ ਓਏ ਨਹੀਂ ਨਹੀਂ ਮੈਂ ਤਾਂ ਨਹੀਂ ਨਾ ਕਹਿ ਰਿਹਾ ਕਿ ਦੇਖੋ ਇਹ ਮੇਰੀ ਵਾਈਫ ਹੈ ਕਿਉਂਕਿ ਨਹੀਂ ਹੈਗੀ ਕਹਿ ਸਕਦਾ ਹਾਂ ਤੇਰਾ ਜੈਰੀ ਸੋਣੀ ਹੈ ਪਰ ਨਹੀਂ ਜਦੋਂ ਮੇਰੀ ਵਾਈਫ ਹੈ ਉਹਨੂੰ ਹੀ ਕਹਾਂਗਾ ਕਿ ਇਹ ਮੇਰੀ ਵਾਈਫ ਹੈ ਉਹ ਇਹਦਾ ਕੁਝ ਨਹੀਂ ਪਤਾ ਤੂੰ ਪਿੱਛੇ ਰਹਿ ਖੜ ਜਾ ਇਹਨੇ ਐ ਨਹੀਂ ਮਰਨਾ ਕੀ ਹੈ ਖੜ ਜਾ ਇੱਕ ਮਿੰਟ ਖੜ ਜਾ ਜਸ ਨੂੰ ਫੋਨ ਬੁਲਾਉਣੇ ਪੈਣ ਪ੍ਰੀਤ ਡੈਡ ਆ ਮੇਰਾ ਬੱਚਾ ਪੁੱਲਰ ਸਾਹਿਬ ਤੁਹਾਡੀ ਧੀ ਇਹਦੇ ਨਾਲ ਪਚਲੀ ਸੀ ਇਹਦੇ ਨਾਲ ਨਹੀਂ ਤਾਂ ਹੋਰ ਮਿਲ ਕੇ ਤੁਹਾਨੂੰ ਭਾਈ ਜੀ ਜਿਹਦਾ ਪਿਓ ਹੀ ਇਦਾਂ ਦਾ ਉਹਦੀ ਧੀ ਤਾਂ ਆਪੇ ਇਦਾਂ ਦੀ ਨਿਕਲਣੀ ਸੀ ਗਰੇਵਾਲਾ ਡੈਡ ਢਿੱਲੋਂ बस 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 ऐथे रो चल चल हेलो छेती चल जनाब पैसे नहीं देने पैसे हैं तेरे कोल कुछ शायद हैगे आप हड़ 20 रुपए ओहो ए काटा यार अधे रात असी रिक्शा चलाया होर तैनु किन्ने क दे दिए ओ कमाल दी गल ऐदा 20 लैन लगे ना हो गईया साडीया तरक्कियां वीरे जेड़े मुल्क दे विच इंस्पेक्टर रिक्शियां ते धक्के खा रिया होवे ओथे तू केड़ियां तरक्कियां पालदा है चल चल भज के चल भज के आजा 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 ए थोड़ा मुंडा ना डैडी तू सतुल को रखया केड़ा कुत्ता कहना है मेरा मुंडा मैं कहना ए तां साला पागल आ तू एदा यकीन कर लिया ओ तू बहु कुछ हुण मेरी सुनदा कौन है तुहाडे च घंटे दा ते पौंकी जाना मैं ते हुण बस वटूंगा ओ कोई इथे स्याणा है कि सारे कमरे इकट्ठे होयो ओ माही तू तां स्याणी आ कुछ तू ही बोल आहो तुहानूं दापी स्याणी लगणी है तू साले हुण अपना नवा रफड़ पा के बह जा ओ माही तू दस कि तेरा घर वाला है जस प्लीज मैनूं बाहर लै जाओ नहीं तो मैं पागल हो जाऊंगी मैं तो पहले ही कहा सी अंदर जाण दा कोई फायदा नहीं चलो ए जफियां ओनू नहीं इहनूं पा ओ मैं पावां जफियां तैनूं हैं ओ सरपंच की वोटा मंगना है थे मार साल दे धौण च अपनी धौण फड़ी खड़ा ना तू मेरी धौण फड़ ला मैं ओदी धौण फड़ लूं आ पा धौण नूं हाथ तैनूं दसा पता मैं ओ भाई धौण फड़ी थोड़ी हाले सिलाई कीती है है सुन दे मेरी गल बजे सारे खामोश खामोश क्यों कह रहे हैं मुंडे नूं घेरिए ने तां होर की करिए मेरी नूं नूं भजा के लै चलिया सी ਨਾ ਜਦੋਂ ਪਹਿਲਾਂ ਲੈ ਕੇ ਭੱਜਿਆ ਸੀ ਉਹਦੇ ਤਾਂ ਕੁਝ ਬੋਲਿਆ ਨਹੀਂ ਹਾਏ ਰੱਬਾ ਮੈਂ ਫਾਹਾ ਲੈ ਲੈਣਾ ਇੱਕ ਮਿੰਟ ਤੁਸੀਂ ਕੌਣ ਹੋ ਮੈਂ ਕੁੜੀ ਦਾ ਪਿਓ ਜਦੋਂ ਪਿਓ ਨੂੰ ਕੋਈ ਪ੍ਰੋਬਲਮ ਨਹੀਂ ਹੈ ਕਿ ਉਹਦੀ ਧੀ ਕਿਸੇ ਨਾਲ ਭੱਜੀ ਹੈ ਤਾਂ ਤੁਹਾਨੂੰ ਕੀ ਪ੍ਰੋਬਲਮ ਹੈ ਮੈਨੂੰ ਪ੍ਰੋਬਲਮ ਹੈ ਕਿਉਂਕਿ ਇਹਦੀ ਧੀ ਇਹਦੇ ਨਾਲ ਨਹੀਂ ਉਹਦੇ ਨਾਲ ਵਿਆਹੀ ਹੋਈ ਹੈ ਓਏ ਪਹਿਲਾਂ ਕੁੜੀ ਤੋਂ ਤਾਂ ਪੁੱਛ ਲੋ ਇਹ ਕਿਹਦੇ ਨਾਲ ਭੱਜਣਾ ਚਾਹੁੰਦੀ ਹੈ ਐਕਸਕਿਊਜ਼ ਮੀ ਯਾਰ ਜਿਹਨੇ ਮੇਰੀ ਭੈਣ ਨੂੰ ਭਜਾ ਕੇ ਲੈ ਕੇ ਜਾਣਾ ਲੈ ਜਾਓ ਪਹਿਲਾਂ ਮਿਸਟਰ ਪੱਲੋ ਦੀ ਸਾਈਨ ਕਰੋ ਓਏ ਤੂੰ ਭਰਾ ਮਾਰ ਲੋ ਜੀ ਇਹਨੇ ਤਾਂ ਸਾਰੀ ਗੱਲ ਹੀ ਮਕਾਤੀ ਭਰਾ ਹੋਏ ਤਾਂ ਇਹ ਜਾ ਚਲੋ ਸਾਰੇ ਟੈਂਸ਼ਨ ਵੇਲੇ ਹੋ ਗਏ ਬਹੁਤ ਹੋ ਗਿਆ ਤਮਾਸ਼ਾ ਪਹਿਲਾਂ ਮੈਨੂੰ ਸਾਰੇ ਜਾਣੇ ਇਹ ਦੱਸੋ ਮੇਰੀ ਧੀ ਕਿਹਦੇ ਨਾਲ ਵਿਆਹੀ ਹੈ ਇਹਦੇ ਨਾਲ ਓਏ ਬਕਵਾਸ ਬੰਦ ਕਰੋ ਇਹ ਤਾਂ ਸਾਰੇ ਮੇਰੇ ਇੱਕ ਮਿੰਟ ਹੁਣ ਜੇ ਕੋਈ ਵਿੱਚ ਬੋਲਿਆ ਨਾ ਤਾਂ ਮੈਂ ਗੋਲੀ ਮਾਰ ਦੂੰ ਇੱਕ ਜਣੇ ਨੂੰ ਬੋਲਣ ਦਿਓ ਹਾਂ ਯੂ ਕੈਰੀ ਔਨ ਢਿੱਲੋ ਜੀ ਹੁਣ ਇਹ ਮੰਨੋ ਭਈ ਇਹ ਥੋਡਾ ਮੁੰਡਾ ਹੈ ਹੁਣ ਮੈਂ ਤੇਰੇ ਗੋਲੀ ਮਾਰੂ ਇਹ ਤਾਂ ਮੇਰਾ ਮੁੰਡਾ ਹੈ ਓਏ ਮਾਰੋ ਮੈਨੂੰ ਮਾਰੋ ਅੰਕਲ ਅੱਗੇ ਘੱਟ ਪ੍ਰੋਬਲਮ ਹੈ ਤੁਸੀਂ ਹੋਰ ਵਧਾਈ ਜਾਂਦੇ ਹੋ ਹਨੀ ਇਹਨਾਂ ਦਾ ਮੁੰਡਾ ਹੈ ਜਸ ਤੁਸੀਂ ਕੁਝ ਬੋਲੋ ਨਾ ਛੱਡ ਆਪਾਂ ਕੀ ਲੈਣਾ ਬੋਲ ਕੇ ਕੋਈ ਸ਼ਰਮ ਕਰ ਕੋਈ ਸ਼ਰਮ ਲੋਕ ਤੇਰੇ ਪਿਓ ਨੂੰ ਝੂਠਾ ਪਾਈ ਜਾਂਦੇ ਆ ਤੇ ਤੂੰ ਸਾਲਾ ਕਹਿੰਦਾ ਆਪਾਂ ਕੀ ਲੈਣਾ ਵਾਟ ਯੂ ਮੀਨ ਬਾਈ ਪਿਓ ਪਿਓ ਹੋਵੋਗੇ ਹਨੀ ਦੇ ਓਏ ਮੈਂ ਮੈਂ ਇਹਦਾ ਪਿਓ ਹਾਂ ਮੇਰਾ ਮੁੰਡਾ ਹੈ ਓ ਗੋਡ ਸਾਲਾ ਡੁੱਬ ਕੇ ਮਰ ਜਾ ਹੋਰਾਂ ਦੀਆਂ ਨੂੰ ਭਜਾਈ ਫਿਰਦਾ ਆਪਣੇ ਵਾਲੀ ਨੂੰ ਸਾਹਿਬ ਜਿਹੜੀ ਕਮਲੀ ਹੋਈ ਫਿਰਦੀ ਹੈ ਕਮਲੇ ਤਾਂ ਤੁਸੀਂ ਹੋਏ ਫਿਰਦੇ ਹੋ ਮੈਂ ਹਨੀ ਦੀ ਜਸਤੀ ਘਰ ਵਾਲੀ ਆ ਅੱਛਾ ਤੂੰ ਤਾਂ ਬਿੰਦਕ ਨੂੰ ਕਹੇਂਗੀ ਮੈਂ ਜਸਤਾ ਪਿਓ ਵੀ ਨਹੀਂ ਹਾਂ ਇਹਨਾਂ ਦੇ ਫਾਦਰ ਤਾਂ ਮਰ ਚੁੱਕੇ ਨੇ ਅਜੇ ਨਹੀਂ ਮਰਿਆ ਤੂੰ ਦੇਖਦੀ ਜਾ ਹੁਣ ਮਰੂਗਾ ਤੇਰੀਆਂ ਅੱਖਾਂ ਸਾਹਮਣੇ ਮਰੂਗਾ ਬਸ